तुसी चकदे टीवी देख रहे हो, मैं हाँ गुरविंदर सिंह। वड्डी खबर सामने आ रही है, बेअदबी मामले दे विच सुखबीर बादल ते गंभीर इल्जाम लगे ने। दरअसल वड्डी खबर है, ये इल्जाम किसे होर ने नहीं, श्रोमणी अकाली दल इस्त्री विंग दी मुख सलाहकार रजिंदर कौर मेमसा ने लगाए ने। वड्डी खबर है, मेमसा ने एक वीडियो जारी किया है जिस दे विच रजिंदर कौर ने वड्डे एलीगेशन लगाउंदे होए श्रोमणी अकाली दल दे इस्त्री विंग दी मुख सलाहकार दे अहुदे तों अस्तीफा दे दिता है, मुढ़ली मैंबरशिप तों अस्तीफा दे दिता है। तुहानू दस दिंदे आ, रजिंदर कौर ने वीडियो जारी किया, वड्डे इल्जाम लगाए सुखबीर बादल दे उत्ते। तुहानू दस दिंदे आ कि बेअदबी मामले दे विच जदों गुरु ग्रंथ साहिब की बेअदबी हुई सी तां श्री गुरु ग्रंथ साहिब जी की बेअदबी मामले दे विच अर्श धूरी, प्रदीप कलेर ते संदीप बरेटा वांटेड ने। इन्हां दी संपत्ति अटैच करन दे वी हुक्म अदालत ने जारी कीते ने। डेरा दी कमेटी दे एग्जैक्टिव कमेटी दे मैंबर सीगे। तुहानू दस दिंदे आ कि हुण लापता ने, इन्हां दा कोई थौ पता हुण तक नहीं लग सकिया, पुलिस दे हाथ हुण तक नहीं लगे। ते रजिंदर कौर दा दावा है, यानी कि रजिंदर कौर ने दावा किया, उन्होंने किया कि सुखबीर बादल दे नाल मुलाकातां हुंदियां रहियां अर्श धूरी दियां। उन्होंने एक फोटो भी जारी की है, एक वीडियो जारी किया, उन्होंने अपने सोशल मीडिया अकाउंट से वीडियो शेयर किया है जिस दे विच उन्होंने सुखबीर बादल ते इल्जाम लगाए। उन्होंने कहा कि 2017 दियां चोणां तों ठीक पहला दिसंबर के महीने की गल सीगी, उन्होंने कहा कि दिसंबर के लास्ट वीक की गल सीगी 2016 दे विच, जदों वो दिल्ली दे सफदरगंज स्थित रिहाइश दे उत्ते पहुंचे तो सुखबीर बादल ने उन्होंने उत्थे बुलाया सीगा। जदों रजिंदर कौर उत्थे पहुंचे तो उत्थे अर्श धूरी पहला तो मौजूद सीगा। तुहानू दस दिंदे आ सुखबीर बादल दी जो स्टेटमेंट दित्ती है रजिंदर कौर ने, रजिंदर कौर ने कहा कि सुखबीर बादल ने अर्श धूरी नूं देख के कहा कि फोन फान कर लिया करो, तुसीं मरवाओगे। नाल ही उन्होंने उस तों बाद दूजी वार मुलाकात की गल की है कि जदों दूजी वार रजिंदर कौर गए तो सुखबीर बादल दे कोल उन्होंने फिर इन्हां तिन्हां दे विच्चों किसे नूं देखिया, जिहड़े डेरा सिरसा की एग्जैक्टिव कमेटी के मैंबर सीगे, जिहड़े कोर्ट ने भगौड़े करार दिते ने, उन्हां दी गल कर रहे हैं। उन्हां कहा कि दूजी वार इलैक्शन हो चुके सीगे ते जदों तीजी वार गई रजिंदर कौर सुखबीर बादल दे घर तां उस वेले फिर उन्होंने डेरा सिरसा दे इन्हां पैरोकारां नूं देखिया। उन्होंने कहा कि जदों मैं लास्ट टाइम गई तां उस समय चोणां हो चुकियां सी, कांग्रेस दी सरकार बन चुकी सीगी। ये इल्जाम लगाए ने रजिंदर कौर ने, वड्डे इल्जाम ने की कुछ किया, एक वीडियो जो जारी किया है उस तुहानूं असीं दिखा दिंदे आ। अज मैं श्री गुरु ग्रंथ साहिब नूं हाजर नजर मन के अपनी मुढ़ली मैंबरशिप दे नाल अहुदे तों अस्तीफा दे रही हां। भरावो, मेरा अस्तीफा देने दा जिहड़ा मुख कारण है वह 2015 दे विच जिहड़ा श्री गुरु ग्रंथ साहिब दा सरूप चोरी होया सी, उन्हां दे अंग गलियां च खलारे गए सी अते नाल ही इतराज़ योग पोस्टर कंधां ते लाए सी उहदे नाल संबंध रखदा है। मेरी गल सुन के कई मेरे भैन भरा यह प्रश्न करनगे कि मीमसा पार्टी की गद्दार। हाँ, मैं पार्टी की गद्दार हो सकती हाँ, पर मैं कौम की गद्दार नहीं कहना चाहती, क्योंकि मरना सबने है एक दिन, मैं भी मरना है। मरते हुए मेरे मन के उपर यह बोझ ना हो कि मैं सच जानती सी पर मैं लोगों तक नहीं लेके आई। सो यह गल अज मैं थोड़े नाल सांझी कर रही हाँ। यह गल 2016 की है, दिसंबर का अखीरला हफ्ता सीगा, सरदार सुखबीर सिंह बादल जी ने मैनू 12 सफदरजंग रोड दिल्ली अपनी रहायश ते बुलाया। जद मैं उत्थे गई तां मैं उत्थे दो डेरा प्रेमियां नूं बैठे हुए वेख्या, उन्हां दे विचों इक नूं मैं जानदी सीगी जिहदा नां अर्श धूरी सी, इह हैगा अर्श धूरी जिहनूं मैं जानदी सी। ते उहनां नाल जद मैं गल कीती तां थोड़ी देर च सरदार सुखबीर सिंह बादल जी आ गए ते इहनां नूं देखदे ही कहा, यार फोन फान कर लिया करो, ਤੁਸੀਂ ਮਰਵਾਓਗੇ ਕਿਸੇ ਦਿਨ ਮੈਨੂੰ। ਮੈਂ ਸੋਚਿਆ ਸ਼ਾਇਦ 2017 ਦੀਆਂ ਵੋਟਾਂ ਨੇੜੇ ਨੇ ਤੇ ਪ੍ਰਧਾਨ ਜੀ ਇਹਨਾਂ ਨੂੰ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਡੇਰਾ ਪ੍ਰੇਮੀਆਂ ਦੀ ਵੋਟਾਂ ਦੀ ਲੋੜ ਹੋਏਗੀ। ਪ੍ਰਭੂ, ਦਿੱਲੀ ਤਾਂ ਮੈਂ ਅਨੇਕਾਂ ਵਾਰ ਗਈ ਪਰ ਮੈਂ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲਦੇ ਹੋਏ 3 ਵਾਰ ਦੇਖਿਆ, ਕਿਉਂਕਿ ਇਹ ਜਗਜੀਤ ਸਿੰਘ ਜਿਹੜਾ ਐਡਮਨ ਬਲਾਕ ਦਾ ਮੁਖੀ ਹੈ ਉਸਦੇ ਨਾਲ ਆਉਂਦਾ ਹੁੰਦਾ ਸੀਗਾ
ਤੇ ਤਿੰਨੇ ਵਾਰ ਇਹ ਉਹਦੇ ਨਾਲ ਸੀ ਔਰ ਮੈਂ ਇਹਨਾਂ ਨੂੰ ਤਿੰਨੇ ਵਾਰ ਦੋਨਾਂ ਨੂੰ ਇਕੱਠੇ ਦੇਖਿਆ। ਦੂਸਰੀ ਵਾਰ ਜਦ ਅਸੀਂ ਮਿਲੇ ਉਦੋਂ ਵੋਟਾਂ ਪੈ ਚੁੱਕੀਆਂ ਸੀ ਤੇ ਪ੍ਰਧਾਨ ਜੀ ਨੂੰ ਹਜੇ ਆਉਣ ਚ ਟਾਈਮ ਸੀ। ਅਸੀਂ ਇਕੱਠੇ ਬੈਠ ਕੇ ਦਫ਼ਤਰ ਦੇ ਵਿਚ ਚਾਹ ਵੀ ਸਾਂਝੀ ਕੀਤੀ ਔਰ ਥੋੜੀ ਦੇਰ ਚ ਜਦ ਪ੍ਰਧਾਨ ਜੀ ਆ ਗਏ ਤੇ ਇਹ ਬੰਦ ਕਮਰਿਆਂ ਦੀ ਮੀਟਿੰਗ ਹੋਈ ਔਰ ਇਹ ਚਲੇ ਗਏ। ਤੀਸਰੀ ਵਾਰ 2017 ਦੀਆਂ ਵੋਟਾਂ ਦਾ ਰਿਜ਼ਲਟ ਆ ਗਿਆ ਸੀ, ਕਾਂਗਰਸ ਦੀ ਸਰਕਾਰ ਬਣ ਚੁੱਕੀ ਸੀ, ਅਸੀਂ ਇਕੱਠੇ ਹੀ ਕਮਰੇ ਦੇ ਵਿਚ ਬੈਠੇ ਸੀ ਤੇ ਪ੍ਰਧਾਨ ਜੀ ਜਦ ਅੰਦਰ ਆਏ ਤਾਂ ਇਹਨਾਂ ਨੇ ਆਉਂਦੇ ਹੀ ਕਿਹਾ, ਪ੍ਰਧਾਨ ਜੀ ਕਾਂਗਰਸ ਦੀ ਸਰਕਾਰ ਬਣ ਗਈ ਹੈ, ਸਾਡਾ ਕੁਛ ਕਰੋ। ਪ੍ਰਧਾਨ ਜੀ ਨੇ ਕਿਹਾ ਹਾਂ ਤੁਹਾਨੂੰ ਜਲਦੀ ਫੋਨ ਆ ਜਾਏਗਾ ਤੇ ਫਿਰ ਆਪਾਂ ਮਿਲਦੇ ਹਾਂ। ਹੁਣ ਮੇਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜੇ ਤਿੰਨ ਸਵਾਲ ਨੇ ਕਿ ਤੁਸੀਂ ਇਹਨਾਂ ਨੂੰ ਮਿਲਦੇ ਇਹ ਗੱਲ ਕਿਉਂ ਕਹੀ ਕਿ ਯਾਰ ਫੋਨ ਫਾਨ ਕਰ ਲਿਆ ਕਰੋ ਤੁਸੀਂ ਮੈਨੂੰ ਮਰਵਾਓਗੇ, ਦੂਸਰਾ ਕਿ ਕਾਂਗਰਸ ਦੀ ਸਰਕਾਰ ਬਣ ਗਈ ਹੈ ਸਾਡਾ ਕੁਛ ਕਰੋ ਤੇ ਤੁਸੀਂ ਕਿਹਾ ਸੀ ਵੀ ਹਾਂ ਤੁਹਾਡਾ ਹੋ ਗਿਆ ਤੁਹਾਨੂੰ ਜਲਦੀ ਫੋਨ ਆਏਗਾ ਆਪਾਂ ਮਿਲਦੇ ਹਾਂ। ਇਹ ਸਵਾਲਾਂ ਦੇ ਜਵਾਬ ਅਗਰ ਆਪਾਂ ਪੰਜਾਬ ਦੇ ਲੋਕਾਂ ਨੂੰ ਦੇ ਦਿੰਦੇ ਹੈਗੇ ਹਾਂ ਤਾਂ ਮੈਂ ਸਮਝਦੀ ਹਾਂ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ ਉਹਨਾਂ ਦੇ ਅੰਗ ਹੈ ਜਿਹੜੇ ਉਹ ਖਿਲਾਰੇ ਗਏ ਸੀ ਔਰ ਇਤਰਾਜ਼ਯੋਗ ਪੋਸਟਰ ਜਿਹੜੇ ਕੰਧਾਂ ਤੇ ਲਾਏ ਸੀ ਉਹਦਾ ਇਨਸਾਫ਼ ਪੰਜਾਬ ਦੇ ਲੋਕਾਂ ਨੂੰ ਅਤੇ ਦੇਸ਼ ਚ ਵਸਦੇ ਲੋਕਾਂ ਨੂੰ ਜਲਦੀ ਮਿਲ ਜਾਏਗਾ। ਹੁਣ ਕਈ ਮੇਰੇ ਭਰਾ ਕਹਿ ਰਹੇ ਹੋਣਗੇ ਕਿ ਮੀਮਸਾ ਤੁਸੀਂ ਬਹੁਤ ਦੇਰ ਬਾਅਦ ਇਹ ਸਵਾਲ ਚੁੱਕਿਆ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ 2015 ਤੇ 16 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਤਾ ਸੀਗਾ ਕਿ ਫਰੀਦਕੋਟ ਕੋਰਟ ਵੱਲੋਂ ਇਹ ਜਿਹੜੇ ਤਿੰਨ ਡੇਰਾ ਪ੍ਰੇਮੀ ਨੇ ਲੋੜੀਂਦਾ ਨੇ ਭਗੌੜੇ ਕਰਾਰ ਕੀਤੇ ਹੋਏ ਨੇ, ਫਿਰ ਹੀ ਇਹਨਾਂ ਨੂੰ ਕਿਉਂ ਮਿਲ ਰਿਹਾ ਸੀ ਇਹਦਾ ਜਵਾਬ ਦੇਣ। ਤੇ ਮੈਨੂੰ ਜਿਹੜੀ ਇਹ ਗੱਲ ਸੀ ਇਹ ਹੁਣ ਸਪਸ਼ਟ ਹੋਈ ਹੈ ਜਦ ਮੈਂ ਅਖਬਾਰਾਂ ਦੇ ਵਿਚ ਇਹ ਪੜਿਆ ਕਿ ਇਹ ਕੋਰਟ ਵੱਲੋਂ ਲੋੜੀਂਦਾ ਨੇ ਇਸ ਕੇਸ ਦੇ ਸੰਬੰਧ ਦੇ ਵਿਚ। ਸੋ ਇਸ ਕਰਕੇ ਮੈਂ ਅੱਜ ਇਹ ਗੱਲ ਰੱਖ ਰਹੀ ਹਾਂ ਤੁਹਾਡੇ ਸਾਹਮਣੇ ਸਾਰਿਆਂ ਦੇ। ਸੋ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇਹ ਦੱਸਦੇ ਕਿ ਹਰਸ਼ ਧੂਰੀ ਨਾਲ ਉਹਨਾਂ ਦੇ ਕੀ ਤਾਲੁਕਾਤ ਸੀਗੇ, ਮੈਂ ਸਮਝਦੀ ਹਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ ਅਤੇ ਉਹਨਾਂ ਦੇ ਅੰਗ ਗਲੀਆਂ ਚ ਖਿਲਾਰੇ ਗਏ ਸੀ, ਇਤਰਾਜ਼ ਜੋ ਪੋਸਟਰ ਕੰਧਾਂ ਤੇ ਲਾਏ ਸੀ ਉਹਦਾ ਇਨਸਾਫ਼ ਆਪਾਂ ਸਭ ਨੂੰ ਬਹੁਤ ਜਲਦੀ ਮਿਲ ਜਾਏਗਾ। ਤੁਸੀਂ ਵੀਡੀਓ ਦੇਖਿਆ, ਵੀਡੀਓ ਦੇ ਵਿੱਚ ਬੜੇ ਤਿੱਖੇ ਇਲਜ਼ਾਮ ਲਗਾਏ ਗਏ ਨੇ ਤਾਂ ਉਧਰ ਅਕਾਲੀ ਦਲ ਨੇ ਇੱਕ ਦਿਨ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਰਕੇ ਸਾਫ਼ ਕਰ ਦਿੱਤਾ ਸੀਗਾ ਕਿ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਫਸਾਉਣ ਦੀ। ਦਰਅਸਲ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਕਾਂਗਰਸ ਸਰਕਾਰ ਇੱਕ ਸਾਜ਼ਿਸ਼ ਰਚ ਰਹੀ ਹੈ ਜਿਸ ਦੇ ਵਿੱਚ ਉਹ ਰਜਿੰਦਰ ਕੌਰ ਦੇ ਬਿਆਨ ਕਰਾਉਣਗੇ, ਇੱਕ ਪ੍ਰੈਸ ਕਾਨਫਰੰਸ ਕਰਾਉਣਗੇ ਤੇ ਫੋਨ ਤੇ ਡੀਜੀਪੀ ਨੂੰ ਰਜਿੰਦਰ ਕੌਰ ਕਹੇਗੀ ਕਿ ਕੀ ਹੁਣ ਤੁਸੀਂ ਪਰਚਾ ਦਰਜ ਕਰਦੇ ਹੋ ਜਾਂ ਨਹੀਂ ਕਰਦੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਾਜ਼ਿਸ਼ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਚੰਨੀ ਤੇ ਉਹਨਾਂ ਦੇ ਨਾਲ ਸਹੋਤਾ ਡੀਜੀਪੀ ਪੰਜਾਬ ਦੇ ਇਹ ਸ਼ਾਮਲ ਸੀ। ਇਹ ਦਾਅਵਾ ਕਰ ਰਹੀ ਹੈ ਅਕਾਲੀ ਦਲ। ਅਕਾਲੀ ਦਲ ਨੇ ਸਾਜ਼ਿਸ਼ ਦਾ ਦਾਅਵਾ ਕੀਤਾ ਤੇ ਉਹਨਾਂ ਦੇ ਦਾਅਵੇ ਤੋਂ ਬਾਅਦ ਰਜਿੰਦਰ ਕੌਰ ਨੇ ਵੀਡੀਓ ਜਾਰੀ ਕਰਕੇ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਦੇ ਵਿੱਚ ਮਹੇਸ਼ ਇੰਦਰ ਸਿੰਘ ਗਰੇਵਾਲ, ਉਹਨਾਂ ਦੇ ਨਾਲ ਡਾਕਟਰ ਦਲਜੀਤ ਚੀਮਾ ਤੇ ਨਾਲ ਚੰਦੂ ਮਾਜਰਾ ਮੌਜੂਦ ਸੀਗੇ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਕਾਂਗਰਸ ਦੇ ਉੱਤੇ ਇਲਜ਼ਾਮ ਮਿੜੇ ਗਏ ਸੀਗੇ ਕਿ ਬੇਅਦਬੀ ਮਾਮਲੇ ਦੇ ਵਿੱਚ ਕਾਂਗਰਸ ਇੱਕ ਸਾਜ਼ਿਸ਼ ਤਹਿਤ ਸੁਖਬੀਰ ਬਾਦਲ ਨੂੰ ਫਸਾਉਣਾ ਚਾਹੁੰਦੀ ਹੈ ਤੇ ਰਜਿੰਦਰ ਕੌਰ ਨੇ ਉਹ ਵੀਡੀਓ ਜਾਰੀ ਕਰ ਦਿੱਤਾ ਹੈ ਜੋ ਤੁਸੀਂ ਦੇਖਿਆ। ਫਿਲਹਾਲ ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ ਚੱਕ ਦੇ ਟੀਵੀ ਦੇ ਨਾਲ। ਚਮਤਕਾਰ ਹੁੰਦੇ ਨੇ, ਦੇਖੋ ਆਪਣੀਆਂ ਅੱਖਾਂ ਸਾਹਮਣੇ। 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ। 7 ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਇਨਾਮ। ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ, ਪਤੀ ਪਤਨੀ ਚੰਬਣ, ਕਾਲੇ ਜਾਦੂ ਦਾ ਖਾਤਮਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਕਰਵਾਓ, ਜਿਸ ਨੂੰ ਚਾਹੇ ਉਸ ਨੂੰ ਆਪਣੇ ਵਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ। ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ, ਸੌਤਨ ਦੁਸ਼ਮਣ ਨੂੰ ਆਪਣੀਆਂ ਅੱਖਾਂ ਸਾਹਮਣੇ ਤੜਫਦਾ ਵੇਖੋ। 7082844950